एक तुसी होर गल कर रहे सीगे बई ਕਾਟਾ ਹੋਣਾ ਉਹਨੂੰ ਮੋਡੀਫਾਈ ਕਰ ਲਓ ਉਹ ਕੀ ਚੱਕਰ ਹੈ ਸੀ ਨਾ ਜਦੋਂ ਵੀਡੀਓ ਪਾਈ ਆ ਪਹਿਲਾਂ ਜੀ ਜੀ ਰਸੋਈ ਇਹ ਪੀਵੀਸੀ ਚ ਬਣੀ ਹੋਈ ਆ ਰਸੋਈ ਪੀਵੀਸੀ ਚ ਬਣੀ ਹਾਂ ਦੇਖੋ ਜੀ ਮਿੱਤਰੋ ਇਹ ਪੂਰਾ ਯਾਨੀ ਫੈਂਸੀ ਕੰਮ ਹੋਇਆ ਹੈ ਪੂਰਾ ਕੰਮ ਸਰਾ ਹੋਇਆ ਵਾ ਜੀ ਦੇਖ ਸਕਦੇ ਹੋ ਤੁਸੀਂ ਹਾਂ ਤੇ ਮੰਨ ਕੇ ਚਲੋ ਜੇ ਰੇਟ ਦੀ ਗੱਲ ਕਰੀਏ ਕਿੰਨਾ ਸਾਰਾ ਟੋਟਲ ਖਰਚਾ ਕਿੰਨਾ ਇਹ ਕੋਠੀ ਤੇ ਲਗਭਗ 36 ਲੱਖ ਰੁਪਏ ਦੇ ਅਰਧ ਕਰਦਾ 36 ਲੱਖ ਜੀ ਆਪਣੇ ਕਈ ਮਿਸਤਰੀ ਹੁਣ ਵੀਡੀਓ ਪਾਈ ਜਾਂਦੇ ਆ ਪਿੱਲਰਾਂ ਦੀ ਲੋੜ ਨਹੀਂ ਜੇ ਨਹੀਂ ਉਹ ਪਿੱਲਰ ਬਾਈ ਜੀ ਜ਼ਰੂਰੀ ਆ सलाव दा हल सब तो वड्डा झूठ बोलदा सलाव दा हल कोई नहीं समय तक हल पांच चार साल कट सकदी जे कही लगातार हल है सब तो वड्डा झूठा ही बंदा कोई क्वालिटी कोई कॉम्प्रोमाइज नहीं का जी भी दो साल कडो पांच साल कडो पंद्रह साल की गरंटी लेके बनवाई हुई 15 साल की गरंटी आ गेटां दी सत श्री अकाल जी सो जिला लुधियाना के छोटे जे पिंड खड़े हैं जी तो मेरे नाल बई अवतार तो साडे पिंड वाला बई तो बहुत चर्चे है बई दे मन के चलो बई कोठियां दे बई होरी ठेके लेंदे तो सारी गलबात मैं तुहानू कराऊंगा सो इतों तक कि टैक्नोलॉजी बई उन्होंने कोल हैगी आ बई जिवें हुण काम चल रहा बई ट्रैक्टर ना कोई जद्दी ट्रैक्टर लोग मॉडिफाई करा के सामभदे आ तो उवें मन के चलो हुण नवीं कोठी पाउण दी लोड़ नहीं हैगी पुरानी कोठी नूं मन के चलो तुसीं मॉडिफाई कर सकदे हो कह सकदे क्यों बई सही सही गल हाँ जी हाँ जी पुरानियां भी रेनोवेट नाल होण लग ठीक है तो आ कोठी बहुत सोहनी बई होरां ने पाई है सारी गलबात मैं थोड़ी अंदर जाके करवाउणा पहले तां कोठी दिखा दिओ जी सारी किवें इह पाई हुई है ना तो किन्ना इहनूं पाउण ते टाइम लग्गिया पहले तुहानूं अंदरों जाके सारी कोठी दिखाउणे आ जी आ देखो बई कुदरत दा फ्रैश ता ही मन के चलो भी रेट भी तुसीं हैरान रह जाओगे क्योंकि इन्नी सोहनी कोठी अज दे टाइम दे विच इन्ने क बजट दे विच पाउणी बहुत औखी आ तो सारी गलबात मैं थोड़ी अंदर जाके समझाऊंगा जी सो आ जाओ सो अंदर आके देखो तुसीं थोनू महल तो घट नहीं लगेगा ये जिहड़ा नज़ारा अंदरों थोनू गेट गूट सारा कुछ दसूंगा से दसो भी करो वार्तालाप शुरू भी किन्ना टाइम हो गया कोठी नूं ये कोठी नूं लगभग 1.5 साल हो गया जी 1.5 च जमा तैयार है बिल्कुल पूरा काम सरा होया वा जी देख सकदे हो तुसीं ये सारा अंदरला स्टील आ जी हां पत्थर सारा कुछ रेडी है सारा कुछ ओके रेडी है जी देख सकते हो तुसीं किसी पासों भी खोल के देखोगे सारा हाँ कंप्लीट फर्नीचर का कोई कच्चा काम नहीं ना, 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 जवा हाँ जी लकड़ का काम घट होया पीवीसी का ज्यादा किया पीवीसी का ज्यादा किया लकड़ का काम घट होया जी शैंक वगैरह हैवी ड्यूटी लगे जी सारा कुछ हाँ जी सारा लग्या हुआ जी हाँ तो मान के चलो जो रेट की गल करिए कि सारा टोटल खर्चा कि कोठी लगभग 36 लाख रुपये दर्द कर 36 लाख हाँ जी जो कोई आम बंदा आपकी निगाह ना देखूगा क्योंकि कोठी बनी वाली सुनी है ज्यादा लगेगा अगले भी 60-70 लाख कोठी आओ जो हिसाब लाने अपना नक्शे ने गल करते जी 50 लाख दर्द कर कहना अच्छा पर आपके हिसाब न लाया जो कि कंधा गांव छाया आपके सिस्टम जी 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 ये 36 लाख रुपये बिल्कुल रेडी हो 36 लाख च बिल्कुल रेडी हो गई है बई जे जे बिना ब्यौत तो पाउणा होवे तां 50 लाख च कल्ला घर ही पैंदा हैगा ते इह जे मन के चलो इहो जे तुसीं ठेकेदार ने सलाह दे नाल कोठी पाओगे तां तुहाडा घट तो घट खर्चा होगा 35-36 लाख दे विच सारा कंप्लीट हो इहदे विच कहिंदा इक तां अहीं आपदे हिसाब नाल चलेंगे डाउन सीलिंग नहीं ज्यादा कीती डाउन सीलिंग ज्यादा नहीं कीती नॉर्मल आ वी जिथे जरूरत सी उत्थे कीती आ इस कोठी दे विच किते वी नहीं करवाई असीं अच्छा वी लेंटर इक तो उच्चा रह गया जी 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 पीओपी दे डिजाइन सैंपल आ ज्यादा तड़क भड़क नहीं अच्छा पत्थर पुत्र सारा ग्रेनाइट लगे हुआ ठीक है ते बाकी देखो जी इधर आ कमरा दिखा दो कमरे भी जे अपने पिंडा दे विच नॉर्मल साइज कोठियां जी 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 उस तरह के कमरे आ वड्डे गेट अच्छा बढ़िया चंगे बोर्ड ये गेट दी जेड़ी लकड़ लगी है ये किवें मान लो सारे बोर्ड आ अच्छा हां सारा बोर्ड लगे हुआ है ऊपर डिजाइन बने हुए सारे अच्छा बोर्ड दे उत्ते डिजाइन है इधर गांव काम रहंदा है कि कंप्लीट नहीं है जी थोड़ा बहुत काम तुम दसना काम चलदे आ जी ये गेट वगैरह सारे हैवी ड्यूटी च बने हुए हैं तो देख सकते हो दर्शको सारा काम कंप्लीट है ये फर्नीचर का काम भी थोड़े अर्द गर्द बंदा होंगे या किमें ये अपने आप के बंदे से नाल अच्छा थोड़े आप चगाठा वाला काम पहला होया जी बनिया मियां जापानी चादर दियां जी वह भी अपने बंदे ने बनाई हुई तो मान के चलो बई किसी बंदे ने वैद मटीरियल काम करवाना होवे
ਤੇ ਉਹਦਾ ਮੰਨ ਕੇ ਚਲੋ ਕੀ ਖਰਚਾ ਵਗੈਰਾ ਕੀ ਹੋਇਆ ਤੁਸੀਂ ਇੱਕ ਆਈਡੀਆ ਲਾ ਲਓ ਵੀ 1.5 ਸਾਲ ਪਹਿਲਾਂ ਜਦੋਂ ਇਹ ਕੋਠੀ ਸ਼ੁਰੂ ਕੀਤੀ ਆ ਜੀ ਉਦੋਂ ਸਰੀਏ ਦਾ ਤੇ ਸਮਾਨ ਦਾ ਰੇਟ ਦਾ ਬਹੁਤ ਫਰਕ ਸੀ ਜੀ ਉਦੋਂ ਲਗਭਗ ਜੇ 700 ਰੁਪਿਆ ਉਦੋਂ ਰੇਟ ਸੀ ਤੇ ਹੁਣ 900 ਰੁਪਿਆ ਹੋ ਗਿਆ ਠੀਕ ਆ ਹਾਂ ਇਹ ਜਿਹੜੀ ਇੱਕ ਅੰਦਾਜ਼ਾ ਇਹ ਲਾਇਆ ਸੀ ਜਿੰਨੀ ਵੀ ਅੰਦਰਲੇ ਟੈਲ ਟੂਲ ਹੈ ਨਾ ਜੀ ਕਿਸੇ ਗੱਲ 'ਚ ਕਮੀ ਨਹੀਂ ਰੱਖੀ ਡਿਜ਼ਾਈਨ ਵੀ ਸਾਰਾ ਹੀ ਪਾਇਆ ਕਿਸੇ ਗੱਲ 'ਚ ਵੀ ਕੋਈ ਕਮੀ ਹੈ ਹੀ ਨਹੀਂਗੀ ਬਈ ਮੰਨ ਕੇ ਚੱਲੋ ਵੀ ਕਿਸੇ ਘਰ 'ਚ ਮੰਨ ਕੇ ਕਰੋ ਘਰ ਦਿੰਦਾ ਕੋਈ ਓਪੀਨੀਅਨ ਹੁੰਦਾ ਵੀ ਕੋਈ ਕੁਝ ਕਰਾ ਲਈਏ ਉਹ ਕਰਾਉਣ ਦੀ ਲੋੜ ਹੀ ਨਹੀਂ ਸਾਰਾ ਪਹਿਲਾਂ ਹੀ ਕਰਕੇ ਦਿੱਤਾ ਤਿਆਰ ਆ ਇਹ ਜੀ ਇਹਦੇ ਵਿੱਚ ਸਿਰਫ ਇੱਕ ਦਾ ਗਲਾਸ ਕੜਾ ਹੋਣਾ ਜੀ ਦੋ ਬਣਨੇ ਇਹਦੇ ਬਾਥਰੂਮ ਅੱਛਾ ਉਸ ਤੋਂ ਬਾਅਦ ਟਾਇਲ ਵੀ ਚੰਗੀ ਲਾਈ ਹੈ ਜਿਹੜੀ ਇਹ ਨਹੀਂ 36 ਲੱਖ 'ਚ ਬਹੁਤ ਘਾਟੇ ਵਾਲਾ ਕੰਮ ਆ ਚੰਗਾ ਕੰਮ ਕੀਤਾ 36 ਲੱਖ 'ਚ ਜਮਾ ਚੰਗਾ ਕੰਮ ਕੀਤਾ ਹਾਂ ਤੇ ਮੰਨ ਕੇ ਚਲੋ ਜੇ ਤੁਹਾਨੂੰ ਕਿਸੇ ਨੇ ਵੈਦ ਮਟੀਰੀਅਲ ਕੰਮ ਕਰਾਉਣਾ ਹੋਵੇ ਉਹਦਾ ਉਹ ਵੀ ਹੋ ਜਾਊਗਾ ਤੇ ਜੇ ਕਿਸੇ ਨੇ ਕੱਲੀ ਲੇਬਰ ਤੇ ਕੰਮ ਕਰਾਉਣਾ ਹੋਵੇ ਉਹ ਵੀ ਹੋ ਜਾਊਗਾ ਅਡੋੜਾ ਸਾਹਿਬ ਦਾ ਗੱਲ ਪਤਾ ਕੀ ਜੀ ਆਪਣੇ ਕਈ ਮਿਸਤਰੀ ਹੁਣ ਵੀਡੀਓ ਪਾਈ ਜਾਂਦੇ ਪਿੱਲਰਾਂ ਦੀ ਲੋੜ ਨਹੀਂ ਜੇ ਨਹੀਂ ਉਹ ਪਿੱਲਰ ਬਾਈ ਜੀ ਜ਼ਰੂਰੀ ਆ ਪਿੱਲਰ ਉਹਨੇ ਕਿ ਜ਼ਰੂਰੀ ਆ ਜਿੰਨੇ ਕ ਆਪਾਂ ਨੂੰ ਵੀ ਮਿਸਤਰੀ ਦਾ ਇੱਕ ਆਈਡੀਆ ਹੁੰਦਾ ਯਾਰ ਵੀ ਆ ਕੰਧ ਬਹਿੰਦੀ ਨਹੀਂ ਬਹਿ ਜੀ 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 ਉਹ ਗੱਲਾਂ ਤੇ ਗੌਰ ਦੇਣੀ ਜ਼ਰੂਰੀ ਆ ਪਿੱਲਰਾਂ ਬਿਨਾ ਕੋਠੀ ਕਿਸੇ ਕੰਮ ਦੀ ਨਹੀਂ ਪਿੱਲਰਾਂ ਬਿਨਾ ਜ਼ਰੂਰੀ ਆ ਜੀ ਪਾਈ ਜਾਂਦੇ ਆ ਪਰ ਉਹ ਬਾਅਦ ਚ ਮਿਸਤਰੀ ਕਹਿੰਦੇ ਸਾਡੀ ਕੀ ਗਲਤੀ ਆ ਹੁਣ ਮੈਂ ਤਾਂ 2.5 ਲੱਖ ਰੁਪਏ ਲੇਬਰ ਲੈਣੀ ਆ ਜੀ ਕੱਲ ਨੂੰ ਕੋ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ 35-36 ਲੱਖ ਲੱਗਿਆ ਬੇਕਾਰ ਆ ਜਿਵੇਂ ਹੁਣ ਮੰਨ ਕੇ ਚਲੋ ਕਈ ਵੀਡੀਓ ਅਸੀਂ ਦੇਖੀਆਂ ਨਾ ਕੰਨਿਆਂ ਦੇ ਵਿੱਚ ਕਹਿੰਦੇ ਵੀ ਸਰੀਏ ਦੀ ਲੋੜ ਨਹੀਂ ਘਰ ਨੂੰ ਉਹ ਕੱਚਾ ਕੰਮ ਹੋ ਜਾਂਦਾ ਕੱਚਾ ਕੱਤਨੇ ਕਾ ਤੋਂ ਦੇਖੋ ਗਾਰੇ ਦੇ ਕੰਧਾਂ ਨਹੀਂ ਪਹਿਲਾਂ ਪਾੜਦੇ ਆ ਹਾਂਜੀ ਪਰ ਉਹਦਾ ਸਮਾਨ ਵੀ ਚੰਗਾ ਹੈ ਜੀ ਹੁਣ ਸੀਮੈਂਟ 'ਚ ਕਈ ਕਮੀਆਂ ਹੁੰਦੀਆਂ ਰੇਤਾ ਮਾੜਾ ਹੋਣ ਲੱਗ ਗਿਆ ਜੀ ਪਰ ਜੇ ਆਪਾਂ ਪਹਿਲੇ ਸੇਫਟੀ ਰੱਖ ਕੇ ਤੁਰਾਂਗੇ ਜੀ ਸਾਰੀ ਉਮਰ ਸੌਖੇ ਰਵਾਂਗੇ ਮਕਾਨ ਜੀ ਜੀ ਵੇਲੇ ਹੀ ਤਾਂ ਕੋਠੀ ਪਾ ਕੇ ਤੁਰ ਜਾਣਾ ਜੀ ਪ੍ਰੋਬਲਮ ਸਾਰੀ ਉਮਰ ਜ਼ਿਮੀਂਦਾਰ ਨੂੰ ਰਹਿਣੀ ਕੋਈ 2 ਨੰਬਰ ਦਾ ਕੰਮ ਕਰਦਾ ਜੀ ਜੀ ਕੋਈ ਇੱਕ ਦਾ ਕਰਦਾ ਜੀ ਕੰਮ ਚੰਗਾ ਹੀ ਸੋਹਣਾ ਲੱਗਦਾ ਕੰਮ ਚੰਗਾ ਹਾਂ ਵੀ ਜੇ ਹੁਣ 2 ਲੱਖ ਲੱਗਣਾ ਉੱਥੇ 3.5 ਲੱਗ ਜੂ ਹਾਂਜੀ ਚੰਗਾ ਲਾਓ ਪਰ ਚੰਗਾ ਹੋਵੇ ਵੀ ਗਾਹਕ ਦੇ ਪੈਸੇ ਲਾਉਣ ਦੀ ਲੋੜ ਨਾ ਪਵੇ ਹਾਂ ਬਸ ਮੁੜ ਕੇ ਨਹੀਂ ਇਹ ਹੀ ਬਾਜੀ ਕੰਧਾ ਦੇੜ ਦੇੜ ਆਪਾਂ ਕੱਢੀ ਜਾਈਏ ਜੀ ਉਹ ਨਹੀਂ ਸਿਸਟਮ ਸੋਹਣਾ ਲੱਗਦਾ ਠੀਕ ਹੈ ਇਹ ਪਿੰਡ ਦੇ ਵਿੱਚ ਹੋਰ ਵੀ ਕੋਈ ਕੋਠੀਆਂ ਪਾਈਆਂ ਜਾਂ ਇੱਕ ਹੀ ਪਾਈ ਇੱਥੇ ਪਾਈ ਹੋਈ ਆ ਨਾਲ ਦਾ ਘਰ ਆ ਇਹ ਵੀਡੀਓ ਆਪਾਂ ਪਹਿਲਾਂ ਇੱਕ ਪਾਈ ਸੀ ਪਹਿਲਾਂ ਵੇਚਦੇ ਉਹਦੇ ਕੋਠੀ ਹੇ ਤਿਆਰ ਹੁੰਦੀ ਸੀ ਹਾਂਜੀ ਹਾਂਜੀ ਹੁਣੇ ਬਿਲਕੁਲ ਜਮਾ ਤਿਆਰ ਹੁਣ ਹੁਣ ਜਮਾ ਰੈਡੀ ਹੋ ਗਿਆ ਖੇਤ ਵਾਲੀ ਕੋਠੀ ਹੈ ਜੀ ਇੱਕ ਨਾਲ ਦੇ ਘਰੇ ਆ ਉਹ ਹਜੇ ਤਿਆਰ ਹੋਈ ਆ ਉਹ ਹਜੇ ਤਿਆਰ ਹੋਈ ਹੈ ਜੀ ਉਹਦੇ ਵੀ ਤੁਹਾਨੂੰ ਸ਼ਾਟ ਦੇ ਦਾਂਗੇ ਵਿੱਚ ਉਹ ਵੀ ਦਿਖਾ ਦਾਂਗੇ ਇੱਕ ਤੁਸੀਂ ਹੋਰ ਗੱਲ ਕਰ ਰਹੇ ਸੀਗੇ ਬਈ ਘਟ ਆਉ ਨਾ ਉਹਨੂੰ ਮੋਡੀਫਾਈ ਕਰ ਲਓ ਉਹ ਕੀ ਚੱਕਰ ਹੈ ਸੀ ਨਾ ਜਦੋਂ ਵੀਡੀਓ ਪਾਈ ਆ ਪਹਿਲਾਂ ਵੀ ਸਾਨੂੰ ਫੋਨ ਬਹੁਤ ਆਏ ਜੀ ਇਹ ਪੁਰਾਣਾ ਘਰ ਢਾ ਦਈਏ ਹੁਣ ਅਸੀਂ ਉਦੋਂ ਫਿਰ ਸੋਚਿਆ ਵੀ ਕਈ ਘਰਾਂ ਦੇ ਬੱਚੇ ਵਿਆਹ ਲੋ ਜਾਂ ਪੈਸੇ ਹੋਊ ਤਾਂ ਕੋਠੀ ਪਾਊ ਤੇ ਕਾ ਵਿਆਹ ਕਰਾਊ ਜੀ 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 ਅਸੀਂ ਸੋਚਿਆ ਵੀ ਯਾਰ ਵੀ ਆਪਾਂ ਕਿਸੇ ਨੂੰ ਰਾਇ ਦੇਣ ਚ ਕੀ ਜਾਂਦਾ ਜੀ ਵੀ ਜੇ ਬੰਦੇ ਨਾਲ ਲੈਂਟਰ ਵਧੀਆ ਪਿਆ ਹਾਂਜੀ ਕੰਧਾਂ ਗਾਂਪਸ਼ਾਂ ਕਰਕੇ ਕੋਠੀ ਬਣਦੀ ਆ ਜੀ ਪਰ ਉਹ ਸਾਨੂੰ ਹੋ ਗਿਆ ਟਿਚਰਾਂ ਯਾਰ ਤੁਸੀਂ ਪੁਰਾਣੇ ਪਾਉਣ ਲੱਗੇ ਪੁਰਾਣੇ ਵੀ ਪਾਉਂਦੇ ਆ ਨਵੇਂ ਵੀ ਪਾਉਂਦੇ ਆ ਜੀ ਵੀਡੀਓ ਪਾਉਣ ਚ ਲਾ ਲਓ ਕਿਵੇਂ ਲਾ ਲਓ ਅਸੀਂ ਉਹ ਅਗਲੇ ਦਾ ਕਿਸੇ ਨੇ ਪੁਰਾਣੀ ਨੂੰ ਨਵੀਂ ਕਰਵਾਉਣਾ ਜੇ ਜੱਟਾ ਕੇ ਨਵੀਂ ਤੁਸੀਂ ਤਾਂ ਕੰਮ ਕਰਨਾ ਅਸੀਂ ਉਹ ਨਵੀਂ ਕਰੀ ਜਾਂਦੇ ਕੋਠੀ ਬਿਲਕੁਲ ਪੁਰਾਣਾ ਘਰ ਨੀਵਾਂ ਸੀ ਇੱਕੋ ਆਪਦੇ ਪੁਰਾਣੇ ਕਲਚਰ ਨਾਲ ਬਣਿਆ ਹੈ ਜੀ ਉਹ ਸਾਰਾ ਚੇਂਜ ਕਰਕੇ ਅੰਦਰੋਂ ਸਾਰੀਆਂ ਕੰਧਾਂ ਘਮਾਤੀਆਂ ਉਹਦੀ ਠੀਕ ਮੰਨ ਲਓ ਕਿ ਹੱਲ ਸਾਰੇ ਹੈਗੇ ਹੱਲ ਸਾਰੇ ਹੈਗੇ ਹੱਲ ਸਾਰੇ ਜੇ ਕਿਸੇ ਕੋਲ ਬੰਦੇ ਕੋਲ ਸਹਿਕਦਾ ਪੈਸੇ ਹੈ ਵਿਚਾਰ ਜੀ ਪਰ ਐਡੀ ਕੁ ਕੋਠੀ ਪਿੰਡਾਂ ਦੇ ਲੈਵਲ ਤੇ ਜਿਹੜੀ ਲਗਭਗ 2800-2900 ਫੁੱਟ ਕੋਠੀ ਹੈ ਜੀ ਤਾਂ ਥੱਲੇ ਜੀ ਜੀ ਇੰਨੇ ਕੁ ਪੈਸੇ ਨਾਲ ਬਣ ਸਕਦੀ ਹੈ ਅੱਛਾ ਇੰਨੇ ਕੁ ਪੈਸੇ ਨਾਲ ਬਣ ਸਕਦਾ 35 ਲੱਖ ਨਾਲ ਚੰਗੀ ਕੋਠੀ ਬਣ ਸਕਦੀ ਹੈ ਕੋਈ ਇਹ ਨਹੀਂਗਾ ਹਾਂਜੀ ਉਹ ਨਰਮ ਹੋ ਜਾਂ ਬਹਿਣ ਵਾਲੀ ਹੋ ਆਰਟੀਟੈਕਟ ਵੇ ਦਾ ਕੰਮ ਕਿਵੇਂ ਹੁੰਦਾ ਜੀ ਕਿਵੇਂ ਨਕਸ਼ਾ ਨੁਕਸ਼ਾ ਕਿਤੋਂ ਬਈ ਉਹ ਸਾਰਾ ਹੀ ਜੇ ਦਾ ਲੋਕਲ ਮਨ ਦੂਰ ਦਾ ਕੰਮ ਫਿਰ ਤਾਂ ਲੋਕਲ ਲੈ ਲਈ ਤੋਂ ਸਾਰਾ ਜੀ ਤੇ ਨਹੀਂ ਸਾਡੇ ਆਪਦੇ ਬੰਦੇ ਨਾਲ ਹੁੰਦੇ ਆ ਅੱਛਾ ਨਕਸ਼ੇ ਵਾਲੇ ਬੰਦੇ ਹੁੰਦੇ ਹਾਂ ਉਹਨਾਂ ਨੂੰ ਸਾਡੇ ਕੋਲੇ ਪਲੰਬਰ ਆਰਕੀਟੈਕਟ ਲੱਕੜ ਵਾਲੇ ਜੀ ਪੀਓਪੀ ਵਾਲੇ ਪੀਵੀਸੀ ਵਾਲੇ ਉਹ ਲਗਭਗ ਸਾਰਾ ਸਿਸਟਮ ਹੀ ਹੁੰਦਾ ਬਣਿਆ ਹੋਇਆ ਮੰਨ ਕੇ ਚੱਲੋ ਬਈ ਜੇ ਤਾਂ ਕਿਸੇ ਨੇ ਵਿਧ ਮਟੀਰੀਅਲ ਕੰਮ ਕਰਾਉਣਾ ਲੋਕਾਂ ਨੇ ਬਸ ਗਾਹਾਂ ਵਾਲੇ ਬੰਦੇ ਨੇ ਗਾਹਕ ਨੇ ਤੁਹਾਨੂੰ ਇਕੱਲਾ ਥਾਂ ਦੇਣਾ ਬਾਕੀ ਸਾਰਾ ਕੰਮ ਕੋਠੀ ਰੈਡੀ ਕਰਕੇ ਸਿਸਟਮ ਕੀ ਹੈ ਨਾ ਜਦੋਂ ਪਹਿਲਾਂ ਵੱਡੇ ਮਗਰ ਮੱਛਾਂ ਨੇ ਖਰਾਬ ਕਰਤੇ ਲੋਕ ਜੀ ਹੁਣ ਦੇਖੋ ਹੁਣ 16-17 ਸੌ ਰੁਪਏ ਰੇਟ ਆ ਫੁੱਟ ਦਾ ਜੀ ਵੀਰੇ ਅੱਜ ਤੋਂ 10 ਸਾਲ ਪਹਿਲਾਂ ਜਦੋਂ ਕੰਮ ਕਰਦੇ ਸੀਗੇ ਜੀ ਉਦੋਂ ਉਹ 1800 ਰੁਪਿਆ ਉਦੋਂ ਲੈ ਗਏ ਜੀ ਜੀ ਉਹਦੀ ਵਜ੍ਹਾ ਨਾਲ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਜੀ ਵੀ ਯਾਰ ਇਹ ਵੀ ਕੰਮ ਤੋਂ ਦਿਖਾਉਂਗੇ ਹਾਂਜੀ ਜੀ ਅੱਛਾ ਇਹ ਹੁਣ ਕੋਠੀ ਬਣੀ ਬਹੁਤ ਸੋਹਣੀ ਹੈ ਜੀ ਆ ਤੁਸੀਂ ਇੱਧਰ ਵੀ ਦੇਖ ਸਕਦੇ ਇਹ ਕਿਦਾਂ ਸਾਰੀ ਲੱਕੜੀ ਲੱਗੀ ਹੋਈ ਹੈ ਸਾਰੀ ਇਹ ਲੱਕੜ ਲੱਗੀ ਹੋਈ ਆ ਇਹ ਸਿਰਫ ਡਿਜ਼ਾਈਨ ਵਾਸਤੇ ਲਾਤੀ ਸੀ ਸਿਰਫ ਡਿਜ਼ਾਈਨ ਵਾਸਤੇ ਥੱਲੇ ਤਾਂ ਇਹਦੇ ਥੱਲੇ ਦਾ ਸੀਮੈਂਟ ਹੀ ਹੋਊਗਾ ਥੱਲੇ ਸਾਰਾ ਸੀਮੈਂਟ ਆ ਉੱਪਰ ਇਹਦੇ ਰੇਲਿੰਗ ਲੱਗਣੀ ਆ ਮੰਨ ਕੇ ਚਲੋ ਬਹੁਤ ਸੋਹਣਾ ਆ ਦਿਖਾ ਦਿਓ ਵੀਰੇ ਇਧਰੋਂ ਮੜਾ ਇੱਕ ਘੁਮਾ ਕੇ ਬਹੁਤ ਸੋਹਣੀ ਚੀਜ਼ ਤਿਆਰ ਹੋ ਜਾਵੇ ਇਹ ਦਿਖਾ ਨਕਸ਼ਾ ਜ਼ਰੂਰ ਬਣਾਈ ਥੋੜਾ ਬਹੁਤਾ ਚੇਂਜ ਕਰਕੇ ਹੀ ਆਪਦੇ ਹਿਸਾਬ ਨਾਲ ਕਰਨਾ ਜੀ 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 ਆ ਸਾਰਾ ਪੀਓਪੀ ਦਾ ਡਿਜ਼ਾਈਨ ਅੱਛਾ ਇਹ ਸਾਰਾ ਹੀ ਆਪਦੇ ਹਿਸਾਬ ਨਾਲ ਦਿੱਤਾ ਕੱਢ ਕੇ ਠੀਕ ਆ ਹਾਂਜੀ ਸਾਰਾ ਆਪਦੇ ਹਿਸਾਬ ਨਾਲ ਹੀ ਹੈ ਜੀ ਇਹ
ਆ ਦੂਜਾ ਘਰ ਆ ਗਿਆ ਜਿਹੜਾ ਆਪਾਂ ਪਹਿਲਾਂ ਸਾਰਿਆਂ ਨਾਲ ਪਹਿਲਾਂ ਕੋਠੀ ਸ਼ੁਰੂ ਕੀਤੀ ਲੋ ਵੀ ਆ ਵੀ ਹੁਣ ਤੁਹਾਨੂੰ ਲੱਗਦੇ ਹੱਥ ਦਿਖਾਈ ਦੇਣੇ ਸ਼ਾਰਟ ਨਹੀਂ ਲਾਉਂਦੇ ਹਾਂ ਸਿੱਧਾ ਹੀ ਦਿਖਾ ਦਿੰਨੇ ਇਹਦਾ ਪਹਿਲਾਂ ਹਾਂਜੀ ਹਾਂਜੀ ਇਹ ਉਦੋਂ ਹਜੇ ਪਲਾਸਰ ਹੋਈ ਜਾਂਦੇ ਹੁਣ ਬਾਈ ਜੀ ਉੱਠ ਕੇ ਬਾਹਰ ਕੈਨੇਡਾ ਜੀ ਜੀ ਇਹ ਹੁਣ ਜਦੋਂ ਆਉਣਗੇ ਫਿਰ ਦੂਜਾ ਸ਼ੁਰੂ ਹੋਊ ਕੰਮ ਇਹਦਾ ਹਾਂਜੀ ਇਹ ਕੋਠੀ ਵਗੈਰਾ ਲੱਗਣਾ ਹੁਣ ਕੋਠੀ ਇਹ ਵੀ ਪੂਰੇ ਗੌਡ ਲੈਵਲ ਦੀ ਬਣੂਗੀ ਸਿਰਾ ਚੀਜ਼ ਇਹ ਲੱਗ ਪੱਗ ਇਹਦੇ ਨਾਲੋਂ ਦੁੱਗਣੀ ਆ ਜੀ ਜੀ ਤੇ ਇਹਦੇ ਵੇਖਣ ਮੰਜ਼ਲਾਂ ਵੀ ਹੈਗੀਆਂ ਜ਼ਿਆਦਾ ਨਾ ਹਾਂ ਇਹਦੇ ਸਮਝ ਲਓ ਵੀ ਇਹ 6200 ਫੁੱਟ ਕੋਠੀ ਆ 1200 ਫੁੱਟ ਇਹ 2900 ਫੁੱਟ ਆ ਇਹ ਹਾਂ ਉਹ 1200 ਫੁੱਟ ਆ ਤਕਰੀਬਨ ਦੁੱਗਣੀ ਹੋ ਗਈ ਦੁੱਗਣੀ ਹੋ ਗਈ ਨਾਲੇ ਏਰੀਆ ਸਾਰਾ ਹਜੇ ਲਗਭਗ ਮੈਨੂੰ ਲੱਗਦਾ ਹਜੇ ਵੀ 6 ਮਹੀਨੇ ਲੱਗਣੇ ਚਾਹੀਦੇ ਆ ਜੀ ਇਹ ਅੰਦਾਜ਼ਾ ਕਿੰਨੇ ਕੁ ਤੱਕ ਚਲੀ ਜਾਊ ਇਹ ਜਾਊ 70 ਲੱਖ ਦੇ ਅੰਦਰ 70 ਲੱਖ 70 ਲੱਖ ਵੀ 70 ਲੱਖ ਦੇ ਵਿੱਚ ਇਹ ਤੇ ਬਾਈ ਨੇ ਖੇਤ ਪਾਇਆ ਹੋਇਆ ਜੀ ਦੋ ਕੋਠੀਆਂ ਬਣ ਗਈਆਂ ਦੋ ਕੋਠੀ ਕਿ 7200 ਫੁੱਟ 70 ਲੱਖ ਦੇ ਅੰਦਰ ਲੱਗ ਗਿਆ ਉਹ ਸਾਰਾ ਅੱਛਾ ਮੰਨ ਕੇ ਚੱਲੋ ਵੀ ਲੱਗ ਗਿਆ ਇਨਾ ਬਈ ਜੇ ਤਾਂ ਬਈ ਬਿਉਂਤ ਵੀ ਨਾ ਹੋਵੇ ਕਿਸੇ ਨੂੰ ਕੋਠੀ ਪਾਉਣ ਦੀ ਉਹਦਾ ਕਰੋੜ ਰੁਪਇਆ ਖਰਚ ਦਿੰਦੇ ਆ ਪਰ ਗੱਲ ਨਹੀਂ ਬਣਦੀ ਫਿਰ ਵੀ ਲੋਕਾਂ ਕੋਲੇ ਪੈਸੇ ਦੀ ਕਮੀ ਨਹੀਂ ਜੀ ਪਰ ਨਾ ਹੀ ਹੁਣ ਜਦੋਂ ਵੀਡੀਓ ਪਾਉਂਦੇ ਆ ਜਾ ਕੇ ਦੇਖੀਦਾ ਘਰਾਂ 'ਚ ਲੋਕਾਂ ਦੇ ਉਹ ਵੱਡੇ ਵੱਡੇ ਲੈਂਟਰ ਛੱਤੇ ਪਏ ਆ ਕੰਮ ਕਿਸੇ ਨਹੀਂ ਆਉਂਦੇ ਉਹ ਜੀ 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 ਪਾਓ ਉਹਨਾਂ ਕੇ ਜਿੰਨਾ ਜ਼ਰੂਰਤ ਆ ਝਾੜੂ ਪੋਚਾ ਲੋੜ ਦੀ ਬੜੀ ਲੋੜ ਆ ਜੀ ਵੀਰੇ ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲਦੇ ਆ ਹਾਂਜੀ ਸਾਡੇ ਸਰਕਲ ਦੇ ਜਿੰਨੇ ਕਾਕ ਆ ਉਹ ਸਾਰੇ ਇੰਨਾ ਕੁ ਸਿਸਟਮ ਕਰਾ ਕੇ ਰਾਜੀ ਆ ਜੀ ਜੀ ਵੱਡਾ ਲੈਵਲ ਵੱਢ ਲੈਂਦੇ ਆ ਪਰ ਉਹ ਟਾਈਮ ਬਹੁਤ ਲੱਗ ਜਾਂਦਾ ਜੀ ਠੀਕ ਆ ਤੇ ਬਾਕੀ ਅੱਜ ਦਿਖਾ ਦੋ ਹੁਣ ਅੰਦਰ ਹੀ ਥੱਲੇ ਚੱਲਦੇ ਆ ਜੀ ਬਾਕੀ ਉਹ ਵੀ ਜੋੜੀ ਪਾ ਲਾ ਇਹ ਸਾਰੀ ਚੰਗੀ ਲੱਕੜ ਦਾ ਜੀ ਜੀ ਵਧੀਆ ਰਾਹੂ ਚਾਂਪ ਜੀ ਤਿਆਰ ਹੋਇਆ ਗਿਆ ਜਿਹੜੇ ਆਹ ਬਾਹਰਲੇ ਪੱਲੇ ਆ ਠੀਕ ਆ ਇਹ ਚ ਕੋਈ ਕੁਆਲਿਟੀ ਚ ਕੋਈ ਕੰਪਰੋਮਾਈਜ਼ ਨਹੀਂਗਾ ਜੀ ਵੀ 2 ਸਾਲ ਕੱਢੋ 5 ਸਾਲ ਕੱਢੋ 15 ਸਾਲ ਦੀ ਗਰੰਟੀ ਲੈ ਕੇ ਬਣਵਾਏ ਹੋਏ 15 ਸਾਲ ਦੀ ਗਰੰਟੀ ਆ ਗੇਟਾਂ ਦੀ ਨਰਮ ਨਹੀਂਗਾ ਕੰਮ ਹੱਥੀ ਕੰਮ ਹੋਇਆ ਵੈ ਸਾਰਾ ਹੱਥੀ ਕੰਮ ਇਹ ਸਿਉਂਕ ਸਿਉਂਕ ਵਗੈਰਾ ਦੀ ਕੋਈ ਸਮੱਸਿਆ ਤਾਂ ਨਹੀਂ ਹੋਣੀ ਤੁਹਾਡੇ ਲੌਂਗੋਵਾਲ ਬਣੀ ਜਾਂਦੇ ਗੇਟ ਜੀ ਅਸੀਂ ਉਹ ਸਿਸਟਮ ਚ ਨਹੀਂ ਪਏ ਹਾਂਜੀ ਜਦੋਂ ਪੈਸੇ ਲਾਉਣੇ ਮਾਲਕ ਨੇ ਕੰਮ ਚੰਗੇ ਹੋਵੇ ਆ ਲੋਕ ਲੋਕ ਸਾਰਾ ਗੌਰ ਨਾਲ ਕਰਵਾਇਆ ਹੈ ਬਾਈ ਆਏ ਨਹੀਂ ਆ ਲੋਕ ਜੀ ਮੈਂ ਕਈ ਆ ਦੇਖਿਆ ਆਏ ਜੇ ਕਰਕੇ ਟੁੱਟ ਜੇ ਜਾਂਦੇ ਹੈਗੇ ਜੀ ਸਾਰਾ ਸਿਸਟਮ ਪੂਰਾ ਮਜ਼ਬੂਤ ਆ ਤੁਹਾਨੂੰ ਹੱਥ ਲਾਏ ਤੋਂ ਪਤਾ ਲੱਗੂਗਾ ਵੀਡੀਓ ਦੇ ਵਿੱਚ ਤੇ ਬਾਕੀ ਜਿਵੇਂ ਇਹ ਹੁਣ ਸਲਾਬ ਸਲੂਬ ਦੀ ਸਮੱਸਿਆ ਆਮ ਹੀ ਕੋਠੀਆਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਤੇ ਉਹਦੇ ਬਾਰੇ ਕੀ ਸਿਸਟਮ ਹੈ ਤੁਸੀਂ ਬਾਈ ਇੱਕ ਗੱਲ ਲੜ ਬਾਲ ਲਿਓ ਜੀ ਜਿਹੜਾ ਬੰਦਾ ਕਹਿੰਦਾ ਨਾ ਸਲਾਬ ਦਾ ਹੱਲ ਆ ਉਹ ਸਭ ਤੋਂ ਵੱਡਾ ਝੂਠ ਬੋਲਦਾ ਹਾਂਜੀ ਸਲਾਬ ਦਾ ਹੱਲ ਕੋਈ ਨਹੀਂ ਕੋਈ ਸਮੇਂ ਤੱਕ ਹੱਲ ਆ ਤੇ 5-4 ਸਾਲ ਉਹ ਕੱਢ ਸਕਦੀ ਕੋਠੀ ਸਲਾਬ ਦੇ ਬਿਨਾ ਜੇ ਕਹੀਏ ਲਗਾਤਾਰ ਹੱਲ ਹੈਗਾ ਸਭ ਤੋਂ ਵੱਡਾ ਝੂਠਾ ਹੀ ਬੰਦਾ ਉਹ ਅੱਛਾ ਹਾਂ ਮੰਨ ਕੇ ਚਲੋ ਤੁਸੀਂ ਸੱਚ ਦੱਸ ਰਹੇ ਹੋ ਵੀਡੀਓ ਦੇ ਵਿੱਚ ਕੋਈ ਹੱਲ ਨਹੀਂ ਹੈ ਇਹ ਹੱਲ ਕੋਈ ਨਹੀਂ ਮੈਂ ਕਹਦਾ ਵੀ ਹੱਲ 10 ਸਾਲ ਦਾ ਹੈਗਾ 15 ਦਾ 5-4 ਸਾਲ ਤੱਕ ਤਾਂ ਕੋਠੀ ਕੱਢ ਸਕਦੀ ਆ ਹਾਂਜੀ ਉਸ ਤੋਂ ਬਾਅਦ ਨਹੀਂ ਕਿਉਂਕਿ ਆਪਣੇ ਪਾਣੀ ਦਾ ਏਰੀਆ ਜੀ ਜੀ ਜਾਂ ਤਾਂ ਪਾਣੀ ਹੋ ਤੇ ਜਾਂ ਸੋਕਾ ਹੋ ਆਪਣਾ ਏਰੀਆ ਪਾਣੀ ਵਾਲਾ ਜੀ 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 ਪਾਣੀ ਵਾਲੇ ਏਰੀਆ ਸਲਾਬ ਹੋਣੀ ਸੁਭਾਵਕ ਆ ਹਾਂ ਪਾਣੀ ਵਾਲੇ ਏਰੀਆ 'ਚ ਸਲਾਬ ਹੋਣੀ ਸੁਭਾਵਕ ਆ ਹੈਗੀ ਆ ਜ਼ਰੂਰ ਜ਼ਰੂਰੀ ਆ ਜ਼ਰੂਰੀ ਆ ਬਾਈ ਹਾਂਜੀ ਤੇ ਖੁੱਲੇ ਜੀ ਤੇ ਬਾਕੀ ਆਹ ਕੋਠੀ ਹੈ ਜੀ ਹੁਣ ਤੁਹਾਨੂੰ ਉਹ ਵੀ ਕੋਠੀ ਦਿਖਾਵਾਂਗੇ ਉੱਥੇ ਲੈ ਕੇ ਚੱਲਦੇ ਆ ਜਿਹੜੀ ਖੇਤ ਦੇ ਵਿੱਚ ਪਾਈ ਆ ਉਹ ਵੀ ਮੰਨ ਕੇ ਚੱਲੋ ਇੱਕ ਫਾਰਮ ਹਾਊਸ ਵਾਂਗੂ ਪਾਈ ਵੀ ਆ ਪੂਰਾ ਵਧੀਆ ਮੰਨ ਕੇ ਚੱਲੋ ਥੱਲੇ ਵੀ ਆਹ ਜਿਹੜਾ ਉਹਦੇ ਖਰਚਾ ਕਿੰਨਾ ਕੁ ਦੱਸੇ 10 ਕੁ ਲੱਖ ਦੱਸੇ ਮੇਰੇ ਖਿਆਲ ਨਾਲ ਤੁਸੀਂ ਤੇ ਹਾਂ ਟੋਟਲ ਜਣੀ 10 ਕੁ ਲੱਖ ਰੁਪਏ ਖਰਚਾ ਹੈ ਆ ਸਾਰੇ ਟਾਇਰ ਟੂਲ ਆ ਸਾਰਾ ਦੇਖੋ ਬਈ ਹਾਂ ਇਧਰ ਡੈਗ ਡੁੱਗ ਬਣੇ ਹੋਏ ਆ ਇਧਰ ਦੇਖੋ ਫਰੰਟ ਇਹਦਾ ਸਾਰਾ ਕੰਮ ਉਹਨਾਂ ਕੋ ਹੋਇਆ ਜਿੰਨੀ ਕੁ ਲੋੜ ਸੀ ਹਾਂ ਬਹੁਤ ਸੋਹਣਾ ਬਣਿਆ ਹੋਇਆ ਬਹੁਤ ਸੋਹਣੀ ਚੀਜ਼ ਬਣਾਈ ਆ ਆ ਮਗਲੇ ਪਾਸੇ ਗਲੀ ਛੱਡੀ ਹੋਈ ਹੈ ਜੀ ਇਹ ਗਲੀ ਛੱਡੀ ਹੋਈ ਹੈ ਮਗਲੇ ਪਾਸੇ ਵੈਂਟੀਲੇਸ਼ਨ ਵਾਸਤੇ ਪੂਰਾ ਜਿਗਾੜ ਕੀਤਾ ਹੋਇਆ ਜੀ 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 ਕੋਈ ਨਰਮ ਨਹੀਂ ਕੰਮ ਜੀ ਅਸਰ ਇਹਦਾ ਕਿੰਨੇ ਕੰਮ ਮਾਰਿਓ ਟਾਇਰ ਟੂਲ ਲਾ ਕੇ ਜੀ ਮਨ ਕੇ ਚਲੋ ਆ ਗਲੀ ਛੱਡੀ ਵੀ ਆ ਹਾਂ ਵੀ ਹਵਾ ਪੈਣ ਨੂੰ ਵਿੰਡੋ ਇੱਧਰ ਲਾਤੀਆਂ ਪਰਲੇ ਸਾਈਡ ਵੀ ਗਲੀ ਛੱਡੀ ਹੋਈ ਆ ਜੀ ਜੀ ਬਹੁਤ ਸੋਹਣਾ ਕੰਮ ਹੋਇਆ ਜੀ ਬਹੁਤ ਸੋਹਣੀ ਕੋਠੀ ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਆ ਤੇ ਬਾਕੀ ਇਹਦੇ ਵਿੱਚ ਹੁਣ ਸਾਰਾ ਦੇਖੋ ਸ਼ੀਸ਼ੇ ਸ਼ੂਸ਼ੇ ਲੱਗੇ ਹੋਏ ਹਨ ਤੇ ਸਾਰਾ ਕੰਮ ਹੋਇਆ ਵਾ ਵਿਦ ਮਟੀਰੀਅਲ ਇਹ ਕਿਵੇਂ ਮੰਨ ਲਓ ਕਿ ਥੋੜੀ ਲੇਬਰ ਸੀਗੀ ਜਾਂ ਵਿਦ ਮਟੀਰੀਅਲ ਹੋਇਆ ਮਿਕਸ ਜਿਹੀ ਸੀਗਾ ਕਿਉਂਕਿ ਬਾਈ ਨੇ ਸਾਡੇ ਲਿੰਕ ਚੋਂ ਹੀ ਸਮਾਨ ਲਿਆਂਦਾ ਜੀ ਲਿੰਕ ਚੋਂ ਹੀ ਗੱਲਬਾਤ ਹੁੰਦੀ ਰਹੀ ਜੀ ਉਹਦੇ ਹਿਸਾਬ ਨਾਲ ਅੱਧਾ ਵਿਦ ਤੇ ਅੱਧਾ ਨਾਰਮਲ ਕਹਿ ਦਈਏ ਅੱਛਾ ਹਾਂ ਠੀਕ ਆ ਮੰਨ ਕੇ ਚੱਲੋ ਬਈ ਅੱਧਾ ਵਿਦ ਮਿਕਸ ਜਿਹੀ ਕੰਮ ਹੋਇਆ ਸਾਰਾ ਏ ਟੂ ਜ਼ੈਡ ਦੇਖੋ ਬਈ ਆ ਉੱਚੀ ਬਈ ਇਹ ਉੱਚੀ ਪਾਉਣ ਦਾ ਕੀ ਮਕਸਦ ਕੀ ਸੀਗਾ ਇਹਦੇ ਨਾਲ ਉਹਦੇ ਵਿੱਚ ਪਹਿਲਾਂ ਕਰਨੀ ਮੈਂ ਸੀ ਬਾਈਕ ਜੀ ਤੇ ਪਾਣੀ ਪੁਣੀ ਵੜਦਾ ਇਹ ਬਾਈ ਨੇ ਕਿ ਇਹ ਤਾਂ ਠੀਕ ਆ ਜੇ ਨਾਰਮਲ ਪਾਈ ਆ ਜੀ ਵੀਰੇ ਨਾਲ ਦੀ ਕੋਠੀ 9 ਫੁੱਟ ਉੱਚੀ ਸੜਕ ਨਾਲੋਂ ਅੱਛਾ ਠੀਕ ਆ ਇਸੇ ਕਰਕੇ ਉੱਚੀ ਹੋ ਗਈ ਨਾ ਮੰਨ ਕੇ ਚਲੋ ਕੋਠੀ ਬਹੁਤ ਸੋਹਣੀ ਹੈ ਜੀ ਇੱਧਰ ਨੂੰ ਬਹੁਤ ਫੈਲੀ ਹੋਈ ਹੈ ਕੋਠੀ ਵੀ ਐਂ ਨਹੀਂ ਵੀ ਇੰਨੀ ਕੁ ਹੈਗੀ ਆ ਬਾਕੀ ਉਹ ਡਿਜ਼ਾਈਨ ਬਾਈ ਉਹ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਯਾਰ ਉਹ ਨਾਲ ਹੈ ਤਿਆਰ ਹੋਣਾ ਟਾਇਲ ਵਗੈਰਾ ਲੱਗੀ ਜਾਂਦੀ ਹੈ ਅੱਛਾ ਹਜੇ ਉਹ ਬਹੁਤ ਸੋਹਣਾ ਤਿਆਰ ਹੋਊਗਾ ਨਾ ਤੇ ਉੱਪਰ ਕੀ ਲਾਇਆ ਲੱਕੜੀ ਲਾਈ ਵੀ ਐਦਾਂ ਉਹ ਸਾਰੇ ਪਾਈਪ ਲੱਗੇ ਹੋਏ ਆ ਅੱਛਾ ਪਾਈਪ ਲੱਗੇ ਐਮਐਸ ਫਿਟਿੰਗ ਹੋਈ ਅਸਲ 'ਚ ਨਾ ਜਿਹੜੀ ਟਾਵਰ ਬਣਾਉਂਦੀ ਕੋਠੀ ਤੇ ਉਹ ਚੀਜ਼ ਬਣਾਉਂਦੀ ਨਾਲੇ ਉਹ ਜੰਗਲਾ ਸਵਾਹਰਾ ਜੀ ਬਹੁਤ ਸੋਹਣੀ ਆ ਜੀ ਦੇਖ ਲਓ ਤੁਸੀਂ ਹੁਣ ਨਿਗਾਹ ਮਾਰ ਲਓ ਅੰਦਰੋਂ ਤੁਹਾਨੂੰ ਕੋਠੀ ਦੀ ਕੱਲੀ ਕੱਲੀ ਚੀਜ਼ ਦਿਖਾਤੀ ਆ ਤੇ ਬਾਕੀ ਚੀਜ਼ ਜਿਹੜੀ ਸਾਰੀ ਕੰਪਨੀ ਦੀ ਲੱਗੀ
ਹੁਣ ਤੁਹਾਨੂੰ ਉਹ ਕੋਠੀ ਦਿਖਾਉਣੇ ਆ ਜਿਹੜੀ ਇਹਨਾਂ ਦੇ ਮੰਨ ਕੇ ਚੱਲੋ ਖੇਤ ਦੇ ਵਿੱਚ ਪਾਈ ਹੋਈ ਜਿਹੜਾ ਸਾਰਾ ਉਹ ਵੀ ਇਸ ਬਾਈ ਦੀ ਆ ਕਿ ਪਰਲੇ ਨਾਲ ਦੇ ਬਾਈ ਨਾਲ ਦੇ ਜਿਹੜੇ ਤੁਹਾਨੂੰ ਬਾਈ ਕੈਨੇਡਾ ਗਏ ਹੋਇਆ ਜੀ ਖੇਤ ਵਾਲਾ ਫਾਰਮ ਖੁੱਲਾ ਹੀ ਹੋਊਗਾ ਜੀ ਉਹ ਖੇਤ ਵਾਲੇ ਫਾਰਮ ਦੀ ਹੁਣ ਤੁਹਾਨੂੰ ਵੀਡੀਓ ਦਿਖਾਉਣੇ ਆ ਜਾ ਕੇ ਉਹ ਵੀ ਬਹੁਤ ਸੋਹਣੀ ਬਣੀ ਹੋਈ ਪਹਿਲਾਂ ਵੀਡੀਓ ਦੀ ਪਾ ਵੀ ਚੁੱਕੇ ਆ ਪਰ ਇਸ ਟਾਈਮ ਮੰਨ ਕੇ ਚੱਲੋ ਉਹ ਤੁਹਾਨੂੰ ਦੁਬਾਰਾ ਦਿਖਾਵਾਂਗੇ ਇਹਦੇ ਨਾਲ ਨਾਲ ਦੀ ਕਰਦਾ ਆਜੋ ਹੁਣ ਤੁਹਾਨੂੰ ਉੱਥੇ ਲੈ ਚੱਲਦੇ ਹਾਂ।